ਦੋਸਾ ਹੋਵੇ ਕੈਪਟਨ ਦੇ ਰਾਜ ਨੂੰ, ਉਹ ਕੈਪਟਨ ਜੀ ਨੇ ਝੂਠੀ ਸਹੁੰ ਖਾ ਕੇ ਜਨਤਾ ਨੂੰ ਗੁੰਮਰਾਹ ਕਰਕੇ ਆਪਣੀ ਕੁਰਸੀ ਸੰਭਾਲੀ। ਜਿਹੜਾ ਇਨਸਾਨ ਗੁਟਕਾ ਸਾਹਿਬ ਦੀ ਝੂਠੀ ਸਹੁੰ ਖਾ ਸਕਦਾ ਹੈ, ਇਹਦੋਂ ਬੜਾ ਇਨਸਾਨ ਕੋਈ ਨਹੀਂ ਹੋ ਸਕਦਾ। ਜਿਹੜਾ ਇਨਸਾਨ ਆਪਣੀ ਜਵਾਨ ਤੋਂ ਪਿੱਛੇ ਹਟਦੇ ਉਹ ਤੋਂ ਨਿੱਜੇ ਵੀ ਕੋਈ ਇਨਸਾਨ ਨਹੀਂ ਹੋ ਸਕਦਾ। ਅੱਜ ਹਾਲਾਤ ਕੀ ਹੈ ਪੰਜਾਬ ਦੇ, ਸਾਰਾ ਕੁਛ ਹੀ ਬੰਦ। ਮੈਨੂੰ ਹੁਣੀ ਪ੍ਰਧਾਨ ਸਾਹਿਬ ਤੁਹਾਡੇ ਨਗਰ ਕੌਂਸਲ ਦੇ ਦੱਸ ਰਹੇ ਸੀ 1100 ਕਾਰਡ ਆਟਾ ਦਾ ਇਕੱਲਾ ਹੀ ਅਰਮੀ ਵਾਲੇ 1100 ਆਟਾ ਤੇ ਜਲਾਲਾ ਦਾ ਖਰਚੇ ਤੋਂ 16,000 ਪਰਿਵਾਰਾਂ ਨੂੰ ਜਿਹੜੇ ਆਟਾ ਦਿੰਦੇ ਸੀ ਉਹ ਦਿੰਦੇ ਸੀ ਪੰਜ
8 ਤਰੀਕ ਤੋਂ ਇਸ ਮਹੀਨੇ ਦੀ 8 ਤਰੀਕ ਨੂੰ ਕੋਡ ਲੱਗ ਜਾਣਾ, ਇਲੈਕਸ਼ਨ ਕੋਡ ਸ਼ੁਰੂ ਹੋ ਜਾਣਾ। ਅਗਲੇ ਮਹੀਨੇ ਦੀ 10 ਤਰੀਕ ਤੱਕ ਪਾਰਲੀਮੈਂਟ ਦਾ ਇਲੈਕਸ਼ਨ ਹੋ ਜਾਣਾ ਪੰਜਾਬ ਦਾ। ਆਪਾਂ ਇੱਕੋ ਐਮ ਪੀ ਚੁਣਨਾ, ਜਿਹੜਾ ਐਮ ਪੀ ਆਪਣੀ ਅਗਵਾਈ ਕਰੇ ਉੱਥੇ ਦੇਸ਼ ਦਾ ਪ੍ਰਧਾਨ ਮੰਤਰੀ ਚੁਣਨਾ ਆਪਾਂ। ਜਿਹੋ ਜਿਹੀ ਹਾਲਾਤ ਹੈ ਜਿੱਥੇ ਆਪਣੇ ਦੇਸ਼ ਨਾਲ ਗੁਆਂਢੀ ਮੁਲਕ ਪਾਕਿਸਤਾਨ ਆਪਣੇ ਰੋਜ਼ ਹਮਲਾ ਕਰਦਾ, ਆਪਣੇ ਫੌਜੀਆਂ ਨੂੰ ਰੋਜ਼ ਮਾਰਦਾ, ਬੰਬ ਸਿੱਟਦਾ, ਅੱਜ ਆਪਾਂ ਨੂੰ ਲੋੜ ਹੈ ਕਿ ਇਹ ਜਿਹੇ ਪ੍ਰਧਾਨ ਮੰਤਰੀ ਦੀ ਜਿਹੜਾ ਤਕੜਾ ਹੋਏ, ਜਿਹਦੇ ਦੁਸ਼ਮਣ ਡਰੇ। ਜੇ ਕੋਈ ਦੁਸ਼ਮਣ ਹੀ ਨਾ ਤੋਂ ਡਰੇ ਤਾਂ ਤੂੰ ਪ੍ਰਧਾਨ ਮੰਤਰੀ ਤੋਂ ਲੈਣਾ ਕੀ ਹੈ? ਆਸ ਨਾ ਲੈ ਕੇ ਅਮਰਿੰਦਰ ਸਿੰਘ ਆਊ ਯਾਰ ਇੱਕ ਮੈਂ ਪੁੱਛਣਾ
ਸਰਕਾਰ ਨਾਲ